ਰਾਇਕੋਟ ਦੇ ਮੇਰੇ ਵੀਰੋ ਟੂਰਨਾਮੈਂਟ ਤੇ ਪਾਕੀ ਕਬੱਡੀ ਸੂਲੇ ਅੰਕ ਚੱਕ ਭਾਈਕਾ ਦੀ ਟੀਮ ਦੇ ਹਿੱਸੇ ਜੋੜ ਰਿਹਾ ਕਿ ਕੱਲੇ ਕੱਲੇ ਗੱਭਰੂ ਤੇ ਰੋਹ ਪੂਰਾ ਚੜਿਆ ਕੌਣ ਜਾਊ ਭੱਜ ਕੌਣ ਜਾਊ ਫੜਿਆ ਲਾਉਣਗੇ ਜਾਫੀ ਜਿਹੜੇ ਜਾਫੇ ਕੱਲੇ ਕੱਲੇ ਮਿੱਤਰੋ ਜਿਹੜਾ ਜਾਊ ਭਾਜੋ ਦੀ ਪੂਰੀ ਵੱਲੇ ਵੱਲੇ ਮਿੱਤਰੋ ਐਨ ਪੂਰੀ ਵੱਲੇ ਵੱਲੇ ਹੈ ਉਧਰ ਮਨਾ ਇਸ ਵੇਲੇ ਨੌਜਵਾਨ ਟੁੱਟ ਕੇ ਪੈਂਦਾ ਹੋਇਆ ਇਸ ਨੌਜਵਾਨ ਧਾਵੀ ਰਾਇਕੋਟੀਏ ਦੀ ਕੋਸ਼ਿਸ਼ ਹੋਵੇਗੀ ਕਿ ਪੁਆਇੰਟ ਜਿਹੜਾ ਆਪਣੀ ਟੀਮ ਲਈ ਜੋੜਿਆ ਜਾਵੇ ਪਰ ਮਨੇ ਨੇ ਅੰਕ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਨਾਨਕ ਸਾਹਿਬ ਵਾਲੇ ਬਾਬਾ ਜੀ ਲੰਬੀ ਵਿਸ਼ਲ ਦੇ ਨਾਲ ਇਸ ਮੁਕਾਬਲੇ ਦਾ ਫੈਸਲਾ ਕਰਦੇ ਹੋਏ ਕਿ ਮੈਚ ਜਿਹੜਾ ਸਮਾਪਤ ਹੈ ਚੱਕ ਭਾਈਕਾ ਦੀ ਟੀਮ ਇਸ ਮੁਕਾਬਲੇ ਦੀ ਜਿਹੜੀ ਜੇਤੂ ਟੀਮ ਹੈ ਅਗਲਾ ਮੈਚ ਸੂਰੇ ਵਾਲਾ ਵਰਸੇ ਕਲੌਡੀ ਦੋਨੋਂ ਟੀਮਾਂ ਦਾ ओके जी जो भी फैसला साड़ी प्रबंधकी कमेटी करेगी अंकों के आधार से चक भाईका की टीम इस मैच की जेतू है सूरे वाला वर्सी कलौदी दी टीमों का अगला मैच है दोनों टीम इस मुकाबले दियां मेरी वीरो अगला मैच शुरू कर देनगियां नाल लड़कियां का पहला मुकाबला नूरपुर बेट वर्सी कपूरथले दियां टीमों का जिहड़ा तुसीं वेखोगे उन्हां दोनों टीमों के खिडारना नूं मेरी बेनती है कोच साहिबान नूं उह टीमां लैके ग्राउंड दे लागे आ जाणगे इस वेले जिहड़ी टीम कलौदी दी है वो मेरे वीरो इस मुकाबले दे विच अपने हॉकी दे ग्राउंड वाले पासे खेडेगी बुरजरी सिंह पिंड वाली साइड ते दूसरे पासे जिहड़ी टीम वो सूरे वाला पिंड दी है वो टीम रायकोट शहर वाले पासे साइड लैण जा रही है दोनों टीमां दे दरमियान मुकाबला शुरू होण जा रहा है ते साडे बहुत ही सत्कारयोग सरदार जगतार सिंह जी उन्हां वलों इस दशमेश खेड मेले वास्ते 13,000 रुपया इस खेड मेले वास्ते दिता गया है साडे दरबार पहुंचे हुए ने मैं उन्हां दा सारी ही दशमेश टूरनामेंट कमेटी वलों धन्नवाद करदा जो इन्हां बच्चों नूं मान दिंदे ने 13,000 रुपया उन्होंने इस खेल मेले वास्ते दिता है धन्नवाद जी हैलो जिहड़ी टीम कलौदी पिंड दी है बुरजरी सिंह वाले पासे है ते फुटबाल दी खेड ग्राउंड वाले पासे जिहड़ी टीम मेरी वीरो सूरे वाला दी नरेश ने पहला जिहड़ा पॉइंट है सूरे वाला दी टीम दे हिस्से जोड़ दिता है ते उधर प्रगट सिंह इस वेले अगली कबड्डी पाउण दे लई मेरी वीरो कलौदी वाला कलौदी पिंड कहिंदे इधर मेरी वीरो दूसरे पासे गल करिए भवानीगढ़ दे लागे करके संगरूर एरिए दा पिंड है उधर पई होई कबड्डी ते सूरे वाला दा नौजवान जापी एन सामने बद के घेरन की कोशिश करता होया इस नौजवान खिडारी नूं पर पॉइंट जिहड़ा प्रगट ने अपनी टीम दे हिस्से जोड़ दिता है भाई कमलदीप सिंह कमा ते साडा भरा बिशनजीत सिंह कालू अपने साथियों के नाल बैठे भाई कालू होरी कमे होनी अज के मुकाबलों का एन पूरा स्वाद लेंदे हुए कोई कनेडा तो पुजया कोई इंग्लैंड तो कोई यूएसए तो जिहड़े नहीं पुज सके ओह कबड्डी 365.com के जरिए मेरे वीरो श्री गुरु गोबिंद सिंह खेड स्टेडियम रायकोट के खेड मैदानों च चल रहे मुकाबलों का एन लाइव आनंद लेंदे हुए उन्हां सारे वीरां दा बहुत बहुत धन्यवाद जिथे संगत पुजी हुई है इन्हां मुकाबलों का समुचे दर्शक आनंद लै रहे ने उन्हां वीरां दा भी बहुत बहुत धन्यवाद है समुची दशमेश टूरनामेंट प्रबंधक कमेटी की तरफ तो इधर प्रगट सिंह एक होर अंक लैके अपनी टीम वल जांदा होया नरेश इस वेले सूरे वाला दी टीम दा खिडारी मेरे वीरो कबड्डी पाउण लई वधिया होया कि जिहदा पहला मुल सी कौडी खांदी सी बस ठेडे हुण तां जो भी जुड़िया नाल कबड्डी उह विच नोटां दी खेडी कि हाकम वाली आ फरती आ रफ्तार कबड्डी ने पिंडां वाले मुंडे बनाते स्टार कबड्डी ने अज गल स्टारां दी होणी है जिन्हां खिडारियां दे वड्डे मान सन्मान कीते जाणे ने मेरे वीरो अज वड्डे प्राइज ने बेस्ट रेडर ते जाफी नूं 75 किलो भार दा जिहड़ा इतिहास सिरजिया गया है रायकोट मेरे वीरो हां जी सरदार गुरदीप सिंह जी बंटी हाकी प्लेयर जिहड़ा हुणे सैमीफाइनल मैच होया सी रायकोट दी टीम फाइनल च पहुंची है गुरदीप सिंह बंटी बहुत ही गरीब घर का लड़का है उसनों
ਸਾਡੇ ਵੀਰ ਕਮਲਦੀਪ ਸਿੰਘ ਜੀ ਕੰਮਾ ਵਿਸ਼ਵਜੀਤ ਜੀ ਕਾਲੂ ਉਸ ਨੂੰ ਸਨਮਾਨ ਦੇ ਰਹੇ ਨੇ। ਮੈਂ ਉਸ ਬੱਚੇ ਨੂੰ ਬੇਨਤੀ ਕਰਾਂ ਕਿ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੇ ਜੀ। ਇੱਧਰ ਇਸ ਰੰਗਵਾਜਾ ਮੇਰੇ ਵੀਰੋ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਕਲੌਦੀ ਪਿੰਡ ਦਾ ਗੱਭਰੂ ਲਾ ਕੇ ਜੱਫਾ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਰਿਹਾ ਹੈ। ਪਾਵੀ ਨੌਜਵਾਨਾਂ ਅਗਲੀ ਕਬੱਡੀ ਉਧਰ ਨੂਰਪੁਰ ਵੇਟ ਤੇ ਕਪੂਰਥਲਾ ਲੜਕੀਆਂ ਦਾ ਪਹਿਲਾ ਜਿਹੜਾ ਮੁਕਾਬਲਾ ਆਉਣਾ ਹੈ। ਦੋਨੋਂ ਟੀਮਾਂ ਪੁੱਜ ਚੁੱਕੀਆਂ ਨੇ। ਬਹੁਤ ਬਹੁਤ ਧੰਨਵਾਦ ਕੋਚ ਸਾਹਿਬਾਨ ਦਾ, ਦੋਨੋਂ ਟੀਮਾਂ ਦੀਆਂ ਖਿਡਾਰਨਾਂ ਦਾ। ਤੇ ਇੱਧਰ ਅਗਲੀ ਕਬੱਡੀ ਇਸ ਵੇਲੇ ਕਲੌਦੀ ਵਾਲਾ ਖਿਡਾਰੀ ਚਾਰ ਜਾਫੀਆਂ ਤੇ ਕਬੱਡੀ ਗਾਉਂਦਾ ਹੋਇਆ ਕਿ ਹਿੱਕ ਤਾਣ ਕੇ ਬਣਨਾ ਪੈਂਦਾ ਵਿੱਚ ਗਰਾਊਂਡਾਂ ਦੇ ਚੀਨ ਦੀ ਕੰਧ ਬਈ ਲਾਉਣੀ ਪੈਂਦੀ ਮਿਹਨਤ ਤੇ ਰੱਜ ਕੇ ਡੰਡ ਬਈ ਕਿ ਕੱਚੀਆਂ ਪਹੀਆਂ ਉੱਤੇ ਰੇਸ ਲਗਾਉਣੀ ਪੈਂਦੀ ਹੈ। ਦੁਨੀਆ ਉਂਝ ਨਹੀਂ ਹੁੰਦੀ, ਫੈਨ ਫੈਨ ਬਣਾਉਣੀ ਪੈਂਦੀ ਹੈ। ਇੱਧਰ ਇਸ ਨੌਜਵਾਨ ਨੇ ਲਾ ਕੇ ਤਕੜਾ ਜਫਾ, ਦਰਸ਼ਕਾਂ ਦੀਆਂ ਜਿਹੜੀਆਂ ਤਾੜੀਆਂ ਮਰਵਾ ਦਿੱਤੀਆਂ। ਤੇ ਅਗਲੀ ਕਬੱਡੀ ਨਰੇਸ਼ ਪਾਉਂਦਾ ਹੋਇਆ, ਇਸ ਵੇਲੇ ਨਰੇਸ਼ ਦਾ ਬੋਲਿਆ ਹੋਇਆ ਧਾਵਾ ਤੇ ਇਹਨਾਂ ਜਾਫੀਆਂ ਦੇ ਵਿੱਚੋਂ ਵੇਖਾਂਗੇ ਕਿਹੜਾ ਨੌਜਵਾਨ ਠੱਲ ਪਾ ਸਕੇਗਾ। ਇੱਥੇ ਸਮੇਂ ਦੀਆਂ ਗੱਲਾਂ ਹੋਣਗੀਆਂ। ਉੱਧਰ ਸਤਿਕਾਰਯੋਗ ਮਾਸਟਰ ਭੁਪਿੰਦਰ ਸਿੰਘ ਹੋਰੀ ਆਪਣੇ ਸਾਥੀਆਂ ਦੇ ਨਾਲ ਬੈਠੇ, ਬੂਟਾ ਛਾਪਾ ਜੂਰੀ ਸ਼ੁਗਲ ਸਿੰਘ ਸਿੱਧੂ ਹੋਰੀ ਕਹਿੰਦੇ ਰਾਏਕੋਟ ਦੀ ਧਰਤੀ ਨੇ ਇਤਿਹਾਸ ਸਿਰਜਿਆ। ਮੇਰੀ ਵੀਰਿਓ ਬੂਟਾ ਛਾਪਾ ਜੂਰਾਂ ਨੇ ਕਬੱਡੀ ਦੇ ਵਿੱਚ ਵੱਖਰੀ ਪਿਰਤ ਪਾਈ ਹੈ ਤੇ ਅੱਜ ਦਸ਼ਮੇਸ਼ ਟੂਰਨਾਮੈਂਟ ਪ੍ਰਬੰਧਕ ਕਮੇਟੀ ਵਾਲਿਆਂ ਨੇ 75 ਕਿਲੋ ਦਾ ਸਭ ਤੋਂ ਵੱਡਾ ਪ੍ਰਾਈਜ਼ ਰੱਖ ਕੇ ਮੇਰੀ ਵੀਰਿਓ ਇਹ ਵੀ ਇੱਕ ਇਤਿਹਾਸ ਸਿਰਜ ਦਿੱਤਾ ਹੈ। ਨਹੀਂ ਤੇ ਕਬੱਡੀ ਓਪਨ ਨੂੰ ਹੀ ਮਾਨ ਸਨਮਾਨ ਬਖਸ਼ੇ ਜਾਂਦੇ ਨੇ ਸਾਰੇ ਟੂਰਨਾਮੈਂਟਾਂ ਤੇ, ਪਰ ਰਾਏਕੋਟ ਦੇ ਅੱਜ ਦੇ ਟੂਰਨਾਮੈਂਟ ਤੇ 75 ਕਿਲੋ ਭਾਰ ਲਈ ਕੁਝ ਵੱਖਰਾ ਕੀਤਾ ਜਾ ਰਿਹਾ ਹੈ। ਇਹ ਵੀ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਮੇਰੀ ਵੀਰਿਓ ਦਸ਼ਮੇਸ਼ ਟੂਰਨਾਮੈਂਟ ਪ੍ਰਬੰਧਕ ਕਮੇਟੀ ਬਹੁਤ ਵੱਡਾ ਉਦਮ ਕਰ ਰਹੀ ਹੈ। ਨਾਲ ਹਾਕੀ ਫੁੱਟਬਾਲ ਤੇ ਵਾਲੀਬਾਲ ਦੇ ਮੁਕਾਬਲੇ ਜਿਹੜੇ ਬੜੇ ਉੱਚ ਕੋਟੀ ਦੇ ਖੇਡੇ ਜਾ ਰਹੇ ਨੇ ਉਹ ਵੀ ਪੰਜਾਬ ਭਰ ਦੀਆਂ ਚੋਟੀ ਦੀਆਂ ਟੀਮਾਂ ਪੁੱਜੀਆਂ ਹੋਈਆਂ ਨੇ। ਇੱਧਰ ਚੱਲਦੇ ਮੁਕਾਬਲੇ ਦੀ ਅਗਲੀ ਕਬੱਡੀ ਪਾ ਕੇ ਗੱਭਰੂ ਇਸ ਵੇਲੇ ਨੌਜਵਾਨ ਇੰਨੇ ਅੰਕ ਦਾ ਵਾਧਾ ਕਰਦਾ ਹੋਇਆ। ਜਸਵਿੰਦਰ ਪਿੱਲਾ ਕਾਪੀ ਭੇਜ ਦਿਓ ਤੇ ਸਟੇਜ ਤੇ। ਸੂਰੇ ਵਾਲਾ ਦੀ ਟੀਮ ਲਖਵੀਰ ਜੀ ਇਸ ਮੁਕਾਬਲੇ ਦੀ ਜੇਤੂ ਟੀਮ ਹੈ। ਇਸ ਮੁਕਾਬਲੇ ਦੀ ਜੇਤੂ ਰਹਿਣ ਵਾਲੀ ਟੀਮ ਸੂਰੇ ਵਾਲਾ ਦੀ ਟੀਮ ਜਿਹੜੀ ਜੇਤੂ ਹੈ। ਅਗਲਾ ਮੈਚ ਲੜਕੀਆਂ ਦਾ ਜਿਹੜਾ ਪਹਿਲਾ ਸ਼ੋਅ ਮੈਚ ਮੇਰੇ ਵੀਰੋ ਸ਼ੁਰੂ ਹੋਣ ਜਾ ਰਿਹਾ ਹੈ। ਨੂਰਪੁਰ ਬੇਟ ਵਰਸਿਜ ਕਪੂਰਥਲੇ ਦੀਆਂ ਟੀਮਾਂ ਦੀਆਂ ਖਿਡਾਰਨਾਂ ਨੂੰ ਮੇਰੀ ਬੇਨਤੀ ਹੈ ਉਹ ਖੇਡ ਕਬੱਡੀ ਦੇ ਗਰਾਊਂਡ ਆ ਜਾਣ। ਗੁਰਦਾਸ ਸਿੰਘ ਜੀ ਕੋਚ ਸਾਹਿਬ ਮੇਰੀ ਆਵਾਜ਼ ਸੁਣਦੇ ਨੇ, ਸਟੇਜ ਤੇ ਆ ਜਾਣ। ਨਾਲ ਗੁਰਜਿੰਦਰ ਸਿੰਘ ਜੀ, ਅਮਰਜੀਤ ਜੀ ਵੀ ਸਾਰੇ ਸਟੇਜ ਤੇ ਆ ਜਾਓ, ਤੁਹਾਡੀ ਆਪਣੀ ਸਟੇਜ ਹੈ। ਧੰਨਵਾਦ ਜੀ। ਉਧਰ ਸਾਡਾ ਭਰਾ ਹਰਮਨ ਜੋਗਾ ਮਹਿਲ ਕਲਾਂ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਹਰਮਨ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਕਪੂਰਥਲਾ ਵਰਸਿਜ ਨੂਰਪੁਰ ਬੇਟ ਦੀਆਂ ਖਿਡਾਰਨਾਂ ਦਾ ਪਹਿਲਾ ਮੈਚ ਹੈ। ਕਪੂਰਥਲੇ ਦੀਆਂ ਖਿਡਾਰਨਾਂ ਮੇਰਾ ਖਿਆਲ ਗਰਾਊਂਡ ਦੇ ਵਿੱਚ ਨੇ। ਨੂਰਪੁਰ ਬੇਟ ਦੇ ਪਲੇਅਰ ਜੇ ਖਿਡਾਰਨਾਂ ਸਾਡੀ ਆਵਾਜ਼ ਨੂੰ ਸੁਣ ਰਹੀਆਂ ਨੇ, ਸਾਡੀ ਕੋਚ ਸਾਹਿਬਾਨ ਨੂੰ ਬੇਨਤੀ ਹੈ ਉਹ ਟੀਮ ਨੂੰ ਲੈ ਕੇ ਜਲਦੀ ਪੁੱਜਣ। ਅਗਲਾ ਮੈਚ ਤਰਨ ਤਾਰਨ ਤੇ ਸਿੱਧਵਾਂ ਬੇਟ ਦਾ ਹੋਣਾ ਹੈ। ਉਸ ਤੋਂ ਪਹਿਲਾਂ ਨੂਰਪੁਰ ਬੇਟ ਦੀ ਟੀਮ ਨੂੰ ਸਾਡੀ ਬੇਨਤੀ ਹੈ ਉਹ ਖਿਡਾਰਨਾ ਬਿਨਾਂ ਸਮਾਂ ਜਾਈ ਗਵਾਇਆ ਗਰਾਊਂਡ ਦੇ ਵਿੱਚ ਪਹੁੰਚ ਜਾਣ ਤਾਂ ਜੋ ਆਪਾਂ ਇਸ ਕੀਮਤੀ ਸਮੇਂ ਨੂੰ ਬਚਾ ਸਕੀਏ। ਇਸ ਤੋਂ ਬਾਅਦ ਕਬੱਡੀ 75 ਕਿਲੋ ਭਾਰ ਦੇ ਬਹੁਤ ਉੱਚ ਕੋਟੀ ਦੇ ਮੈਚ ਖੇਡੇ ਜਾਣੇ ਬਾਕੀ ਨੇ। ਸੋ ਨੂਰਪੁਰ ਬੇਟ ਦੀ ਟੀਮ ਨੂੰ 2 ਮਿੰਟ ਦਾ ਸਮਾਂ ਦੇ ਰਹੇ ਹਾਂ। ਇਹ ਤਾਂ ਟੀਮਾਂ ਜਿਹੜੀਆਂ ਵਿਸ਼ੇਸ਼ ਤੌਰ ਤੇ ਪਹੁੰਚੀਆਂ ਹੋਈਆਂ ਬਹੁਤ ਸਮੇਂ ਤੋਂ ਆਈਆਂ ਨੇ। ਹੈਲੋ, ਹਾਂਜੀ ਜਤਿੰਦਰ ਕੁਮਾਰ ਜੀ ਹਾਕੀ ਪਲੇਅਰ, ਉਸ ਨੂੰ ਵੀ ਸਨਮਾਨ ਦੇਣਾ ਹੈ। ਸਾਡੇ ਵੀਰ ਕਮਲਦੀਪ ਜੀ ਕੰਮਾ ਵਿਸ਼ਵਜੀਤ ਜੀ ਕਾਲੂ, ਮੈਂ ਉਹਨੂੰ ਵੀ ਬੇਨਤੀ ਕਰਾਂ ਕਿ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਹੈਲੋ, ਨੂਰਪੁਰ ਬੇਟ ਦੀਆਂ ਖਿਡਾਰਨਾਂ ਨੂੰ ਸਾਡੀ ਬੇਨਤੀ ਹੈ ਪਲੀਜ਼ ਉਹ ਟੀਮ ਦੇ ਪਲੇਅਰ ਜਿੱਥੇ ਕਿਤੇ ਸਾਡੀ ਆਵਾਜ਼ ਨੂੰ ਸੁਣ ਰਹੇ ਨੇ ਜਲਦੀ ਨਾਲ ਖੇਡ ਕਬੱਡੀ ਦੇ ਗਰਾਊਂਡ ਵੱਲ ਆ ਜਾਣ। ਨੂਰਪੁਰ ਬੇਟ ਲੜਕੀਆਂ ਦੀਆਂ ਦੋਨੋਂ ਟੀਮਾਂ ਜਿਹੜੀਆਂ ਅਗਲੇ ਮੈਚ ਦੀਆਂ, ਨੂਰਪੁਰ ਬੇਟ ਵਰਸਿਜ ਕਪੂਰਥਲਾ ਦਾ ਜਿਹੜਾ ਪਹਿਲਾ ਮੈਚ ਹੈ, ਕਪੂਰਥਲਾ ਦੀ ਟੀਮ ਪੁੱਜੀ ਹੋਈ ਹੈ। ਨੂਰਪੁਰ ਬੇਟ ਦੀਆਂ ਖਿਡਾਰਨਾਂ ਪਹੁੰਚ ਜਾਣਗੀਆਂ। ਨਾਲ ਤਰਨ ਤਾਰਨ ਵਰਸ ਸਿੱਧਵਾਂ ਬੇਟ ਉਸ ਤੋਂ ਅਗਲਾ ਮੈਚ ਹੈ, ਉਹ ਵੀ ਦੋਨੋਂ ਟੀਮਾਂ ਦੀਆਂ ਖਿਡਾਰਨਾਂ ਬਿਲਕੁਲ ਤਿਆਰ ਬਰ ਤਿਆਰ ਰਹਿਣਗੀਆਂ। ਦਾਦਾ ਹੋਰ ਸਾਹਿਬ ਮਾਈਕ ਤੁਹਾਡੇ ਨਾਲ ਅਗਲੀ ਗੱਲ ਕਰਨਗੇ। ਲੱਖਾ ਖਿਆਲੀ ਵਾਲਾ ਸਾਡਾ ਵੀਰ ਉਹ ਵੀ ਪੁੱਜਿਆ ਹੋਇਆ, ਕਮਲ ਠੂਰ ਜੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਨੂਰਪੁਰ ਬੇਟ ਦੀਆਂ ਖਿਡਾਰਨਾਂ ਨੂੰ ਸਾਡੀ ਵਾਰ ਵਾਰ ਬੇਨਤੀ ਹੈ ਉਹ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਵੇਗੀ। ਲਖਵੀਰ ਵੀਰ 75 ਕਿਲੋ ਭਾਰ ਦੇ ਅਗਲੇ ਮੈਚ ਕਿਹੜੀਆਂ ਕਿਹੜੀਆਂ ਟੀਮਾਂ ਦੇ ਨੇ
ਉਹ ਵੀ ਲਿਸਟ ਗਿੰਨੀ ਵੀਰ ਗਰਾਊਂਡ ਦੇ ਵਿੱਚ ਜ਼ਰੂਰ ਪਹੁੰਚਾ ਦਿਓ। 75 ਕਿਲੋ ਭਾਰ ਦੇ ਅਗਲੇ ਮੈਚਾਂ ਦੀ ਜਿਹੜੀ ਲਿਸਟ ਹੋਵੇਗੀ। ਸੋ ਮੇਰੀ ਬੇਨਤੀ ਨੂਰਪੁਰ ਵੇਟ ਦੀਆਂ ਖਿਡਾਰਨਾਂ ਜਿੱਥੇ ਕਿਤੇ ਸਾਡੀ ਆਵਾਜ਼ ਨੂੰ ਸੁਣ ਰਹੀਆਂ ਨੇ, ਉਹ ਜਲਦੀ ਦੇ ਨਾਲ ਤਿਆਰੀ ਕਰਕੇ ਆਪਣੀ ਟੀਮ ਲੈ ਕੇ ਖੇਡ ਕਬੱਡੀ ਦੇ ਗਰਾਊਂਡ ਵੱਲ ਆ ਜਾਣਗੀਆਂ, ਤਾਂ ਜੋ ਪਹਿਲਾ ਜਿਹੜਾ ਮੈਚ ਹੈ ਇਹਨਾਂ ਲੜਕੀਆਂ ਦਾ ਉਹ ਆਪਾਂ ਸ਼ੁਰੂ ਕਰਵਾ ਸਕੀਏ। ਸਾਡੀ ਕੋਚ ਸਾਹਿਬਾਨ ਨੂੰ ਬੇਨਤੀ ਹੈ ਉਹ ਟੀਮ ਲੈ ਕੇ ਜਲਦੀ ਪੁੱਜਣ। ਬਾਈ ਪਿੱਲਾ ਜੀ ਦੱਸਣ ਇਹ ਟੀਮ ਪੁੱਜੀ ਹੈ ਜਾਂ ਨਹੀਂ, ਤਾਂ ਜੋ ਆਪਾਂ ਉਹ ਟੀਮ ਦੀ ਉਡੀਕ ਕਰ ਸਕੀਏ। ਉਸ ਤੋਂ ਬਾਅਦ ਸਿੱਧਵਾਂ ਬੇਟ ਵਰਸ ਤਰਨ ਤਾਰਨ, ਇਹਨਾਂ ਦੋਨੋਂ ਟੀਮਾਂ ਦੀਆਂ ਖਿਡਾਰਨਾਂ ਵੀ ਬਿਲਕੁਲ ਤਿਆਰ ਬਾਰ ਤਿਆਰ ਰਹਿਣਗੀਆਂ। ਮੇਰੀ ਬੇਨਤੀ ਇਹਨਾਂ ਖਿਡਾਰਨਾਂ ਨੂੰ ਹੈ ਕਿ ਉਹ ਵੀ ਆਪਣੀ ਬਿਲਕੁਲ ਤਿਆਰੀ ਕਰਕੇ ਰੱਖਣ, ਤਾਂ ਜੋ ਤੁਹਾਡਾ ਅਗਲਾ ਜਿਹੜਾ ਮੈਚ ਹੈ ਉਹ ਸ਼ੁਰੂ ਕੀਤਾ ਜਾ ਸਕੇ। ਇਸ ਵੇਲੇ ਨੂਰਪੁਰ ਬੇਟ ਵਰਸ ਕਪੂਰਥਲਾ ਦੀਆਂ ਟੀਮਾਂ ਦੇ ਦਰਮਿਆਨ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਉਧਰ ਸੱਚੇ ਪਾਤਸ਼ਾਹ ਵਾਹਿਗੁਰੂ ਪਰਮਾਤਮਾ ਦੀ ਬਹੁਤ ਵੱਡੀ ਪਾਰ ਕਿਰਪਾ ਦੇ ਸਦਕਾ ਮੇਰੀ ਵੀਰਿਓ ਅੱਜ ਦੇ ਮੁਕਾਬਲਿਆਂ ਲਈ ਜਿੱਥੇ 75 ਕਿਲੋ ਭਾਰ ਦੀਆਂ ਉੱਚ ਕੋਟੀ ਦੀਆਂ ਟੀਮਾਂ ਪੁੱਜੀਆਂ, ਉੱਥੇ ਪ੍ਰਬੰਧਕੀ ਕਮੇਟੀ ਨੇ ਇੱਕ ਵਿਸ਼ੇਸ਼ ਫੈਸਲਾ ਕੀਤਾ ਸੀ ਕਿ ਆਪਾਂ ਲੜਕੀਆਂ ਦੀਆਂ ਟੀਮਾਂ ਦੇ ਵੀ ਸ਼ੋਅ ਮੈਚ ਦਰਸ਼ਕਾਂ ਨੂੰ ਵਿਖਾਵਾਂਗੇ, ਜੋ ਕਿ ਵਿਸ਼ੇਸ਼ ਤੌਰ ਤੇ ਖਿੱਚ ਦਾ ਕੇਂਦਰ ਬਣਨਗੇ। ਲੜਕੀਆਂ ਦੀ ਕਬੱਡੀ ਅੱਜ ਕੱਲ ਮੇਰੇ ਵੀਰਿਓ ਪੰਜਾਬ ਦੇ ਵਿੱਚ ਭਾਵੇਂ ਵਿਸ਼ਵ ਕਬੱਡੀ ਕੱਪਾਂ ਦੀ ਗੱਲ ਹੋਵੇ, ਭਾਵੇਂ ਪੰਜਾਬ ਦੇ ਓਪਨ ਤੇ ਕਬੱਡੀ ਟੂਰਨਾਮੈਂਟਾਂ ਦੀ ਗੱਲ ਹੋਵੇ, ਲੜਕੀਆਂ ਦੀ ਕਬੱਡੀ ਦਾ ਦਰਸ਼ਕ ਭਰਪੂਰ ਆਨੰਦ ਮਾਣਦੇ ਨੇ। ਸੋ ਅੱਜ ਰਾਏਕੋਟ ਜੀ ਜੀ ਲੜਕੀਆਂ ਦੀ ਕਬੱਡੀ ਦੀ ਇੰਟਰੋਡਕਸ਼ਨ ਕਰਾਉਣੀ ਹੈ ਵੀ ਦੋਨੋਂ ਟੀਮਾਂ ਨੂੰ ਲਾਈਨ ਅਪ ਕਰਾਓ। ਕਬੱਡੀ ਲੜਕੀਆਂ ਪਹਿਲਾ ਮੈਚ ਜਿਹੜਾ ਹੋਣਾ ਹੈ ਓਕੇ ਜੀ, ਆਪਾਂ ਇੰਟਰੋਡਕਸ਼ਨ ਕਰਾ ਦਈਏ। ਦੋਨੋਂ ਟੀਮਾਂ ਜਿਹੜੀਆਂ ਲਾਈਨ ਅਪ ਕਰਵਾ ਲਈਆਂ ਜਾਣ, ਸਾਡੀ ਆਫੀਸ਼ੀਅਲ ਵੀਰਾਂ ਨੂੰ ਬੇਨਤੀ ਹੈ। ਬਿੱਲਾ ਬਾਈ ਜੀ ਤੁਸੀਂ ਸਟੇਜ ਤੋਂ ਉਹਨਾਂ ਸਤਿਕਾਰ ਜੋ ਸ਼ਖਸੀਅਤਾਂ ਦੇ ਨਾਮ ਜ਼ਰੂਰ ਅਨਾਊਂਸ ਕਰੋ ਜੋ ਗਰਾਊਂਡ ਦੇ ਵਿੱਚ ਇੰਟਰੋਡਕਸ਼ਨ ਲਈ ਆਉਣ। ਸਾਡੇ ਸਤਿਕਾਰ ਜੋ ਸਰਦਾਰ ਸੰਤੋਖ ਸਿੰਘ ਜੀ ਗਰੇਵਾਲ, ਸਰਦਾਰ ਸੰਤੋਖ ਸਿੰਘ ਜੀ ਗਰੇਵਾਲ ਤੇ ਨਾਲ ਸਾਡੀ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਜੀ ਮਹਿੰਦਰਪਾਲ ਸਿੰਘ ਜੀ ਗਰੇਵਾਲ, ਸਰਦਾਰ ਚਮਕੌਰ ਸਿੰਘ ਜੀ ਢੁੱਡੀ ਤੋਂ ਦੇ ਨਾਲ ਸਰਦਾਰ ਜਗਤਾਰ ਸਿੰਘ ਜੀ ਜਿਨ੍ਹਾਂ ਨੇ ਸਾਨੂੰ ਬਹੁਤ ਵੱਡੇ ਇਨਾਮ ਦਿੱਤੇ ਨੇ, ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਨਾਲ ਸਾਡੇ ਗੁਪਤਾ ਜੀ ਸ਼ੈਲ ਐਸੋਸੀਏਸ਼ਨ ਦੇ ਪ੍ਰਧਾਨ ਜੀ ਤੇ ਨਾਲ ਸਾਡੇ ਸਰਦਾਰ ਜੀਤ ਸਿੰਘ ਜੀ, ਸਰਦਾਰ ਗੁਰਦੇਵ ਸਿੰਘ ਜੀ, ਸਰਦਾਰ ਅਮਰਜੀਤ ਸਿੰਘ ਜੀ, ਮੈਂ ਇਹਨਾਂ ਨੂੰ ਬੇਨਤੀ ਕਰਾਂ ਦਸ਼ਮੇਸ਼ ਟੂਰਨਾਮੈਂਟ ਕਮੇਟੀ ਦੇ ਮੈਂਬਰਾਂ ਨੂੰ ਵੀ ਇਹਨਾਂ ਨੂੰ ਗਰਾਊਂਡ ਦੇ ਵੱਲ ਲੈ ਕੇ ਜਾਣ। ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਵਿੰਦਰ ਸਿੰਘ ਜੀ ਮਨੀਲਾ, ਜੋ ਕਿ ਇਹਨਾਂ ਗਰਾਊਂਡਾਂ ਦੀ ਸ਼ਾਨ ਨਾਲ ਗਰਾਊਂਡਾਂ ਵਿੱਚ ਪਹੁੰਚ ਚੁੱਕੇ ਨੇ, ਪ੍ਰਧਾਨ ਟਰੱਕ ਯੂਨੀਅਨ ਜਗਰਾਓਂ, ਡਾਇਰੈਕਟਰ ਸ਼੍ਰੀ ਸੋਭਾ ਸਿੰਘ ਪਬਲਿਕ ਸਕੂਲ ਰਾਏਕੋਟ ਸਾਡੇ ਦਰਮਿਆਨ ਪਹੁੰਚੇ ਨੇ। ਇੱਥੇ ਆਉਣ ਤੇ ਉਹਨਾਂ ਨੂੰ ਮੈਂ ਦਸ਼ਮੇਸ਼ ਟੂਰਨਾਮੈਂਟ ਕਮੇਟੀ ਵੱਲੋਂ ਜੀ ਆਇਆਂ ਆਖਦਾ। ਸਰਦਾਰ ਗੁਰਵਿੰਦਰ ਸਿੰਘ ਜੀ ਮਨੀਲਾ ਜੋ ਸਪੈਸ਼ਲ ਤੌਰ ਤੇ ਸਾਡੇ ਕੋਲ ਅੱਜ ਸਾਡੇ ਚੀਫ ਗੈਸਟ ਬਣ ਕੇ ਆਏ ਨੇ, ਲਓ ਜੀ ਨਾਲ ਦੀ ਨਾਲ ਲੜਕੀਆਂ ਦੀ ਇੰਟਰੋਡਕਸ਼ਨ ਕਰਾਈ ਜਾਣੀ ਹੈ। ਤੇ ਮੈਂ ਬੇਨਤੀ ਕਰਾਂ ਸਰਦਾਰ ਗੁਰਵਿੰਦਰ ਸਿੰਘ ਜੀ ਮਨੀਲਾ ਉਹਨਾਂ ਨੂੰ ਬੇਨਤੀ ਕਰਾਂ ਕਿ ਲੜਕੀਆਂ ਦਾ ਪਹਿਲਾ ਮੈਚ ਹੋ ਰਿਹਾ, ਇੰਟਰੋਡਕਸ਼ਨ ਲਈ ਜਾਣਗੇ। ਮੈਂ ਬੇਨਤੀ ਕਰਾਂ ਦਸ਼ਮੇਸ਼ ਟੂਰਨਾਮੈਂਟ ਕਮੇਟੀ ਦੇ ਮੈਂਬਰ ਇਹਨਾਂ ਨੂੰ ਸਕਾਊਟ ਕਰਕੇ ਲੈ ਕੇ ਜਾਣ। ਤੋ ਹਾਕੀ ਦਾ ਫਾਈਨਲ ਮੈਚ ਲਈ ਠੀਕ 5 ਵਜੇ ਸ਼ੁਰੂ ਕਰਾ ਦੇਣਾ। ਹਾਕੀ ਦਾ ਫਾਈਨਲ ਮੈਚ 5:30 ਵਜੇ ਜੀ, ਠੀਕ ਹੈ ਜੀ। ਤੇ ਇੱਧਰ ਸਾਡੇ ਚੀਫ ਗੈਸਟ ਸਰਦਾਰ ਗੋਵਿੰਦਰ ਸਿੰਘ ਜੀਲਾ, ਸਰਦਾਰ ਸੰਤੋਖ ਸਿੰਘ ਜੀ ਗਰੇਵਾਲ, ਸਰਦਾਰ ਮਹਿੰਦਰਪਾਲ ਸਿੰਘ ਜੀ ਗਰੇਵਾਲ, ਸਾਡੇ ਸਤੀਸ਼ ਜੀ ਗੁਪਤਾ ਪ੍ਰਧਾਨ ਸ਼ੈਲਰ ਐਸੋਸੀਏਸ਼ਨ, ਉਹਨਾਂ ਦੇ ਨਾਲ ਕਮਲਦੀਪ ਜੀ ਕੰਮਾ,
ਕਰਨਜੀਤ ਸਿੰਘ ਜੀ ਗਰੇਵਾਲ, ਸਾਡੇ ਜੀਤ ਸਿੰਘ ਜੀ ਗਰੇਵਾਲ, ਚਮਕੌਰ ਸਿੰਘ ਜੀ ਢੁੱਡੀ ਕੇ, ਸਾਡੇ ਵੀਰ ਵਿਸ਼ਵਜੀਤ ਜੀ ਕਾਲੂ, ਸਾਰੇ ਹੀ ਜੋ ਅੱਜ ਇਹਨਾਂ ਗਰਾਊਂਡਾਂ ਦੇ ਵਿੱਚ ਚੱਲ ਕੇ ਆਏ ਨੇ, ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਨੇ। ਪੰਜਾਬ ਦੀ ਸ਼ਾਨ ਕਬੱਡੀ, ਇਹ ਜੋ ਬੱਚੀਆਂ ਇੱਥੇ ਚੱਲ ਕੇ ਆਈਆਂ ਨੇ, ਤੁਹਾਨੂੰ ਆਪਣੇ ਜੌਹਰ ਦਿਖਾਉਣਗੀਆਂ। ਕਬੱਡੀ ਦੇ ਵਿੱਚ ਦੇਖੋ ਲੜਕੀਆਂ ਨੇ ਕਿੰਨੀਆਂ ਮੱਲਾਂ ਮਾਰੀਆਂ ਨੇ, ਤੇ ਇੱਕ ਸਮਾਨ ਨਿਸ਼ਾਨੀ, ਇੱਕ ਫੋਟੋ। ਮੈਂ ਬੇਨਤੀ ਕਰਾਂ ਕੈਮਰੇ ਵਾਲੇ ਨੂੰ, ਸਾਡੇ ਚੀਫ ਗੈਸਟ ਸਰਦਾਰ ਗੁਰਵਿੰਦਰ ਸਿੰਘ ਜੀ ਮਨੀਲਾ, ਜੋ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਪ੍ਰਧਾਨ ਟਰੱਕ ਯੂਨੀਅਨ ਜਗਰਾਓਂ, ਡਾਇਰੈਕਟਰ ਸ਼੍ਰੀ ਸੇਵਾ ਸਿੰਘ ਪਬਲਿਕ ਸਕੂਲ ਰਾਏਕੋਟ, ਔਰ ਸਰਪ੍ਰਸਤ ਸ਼੍ਰੀ ਦਸ਼ਮੇਸ਼ ਟੂਰਨਾਮੈਂਟ ਕਮੇਟੀ, ਕਿਉਂਕਿ ਇਹਨਾਂ ਦੀ ਆਪਣੀ ਹੀ ਇੱਕ ਕਮੇਟੀ ਹੈ। ਅੱਜ ਇਹਨਾਂ ਲੜਕੀਆਂ ਨੂੰ ਆਸ਼ੀਰਵਾਦ ਦੇਣ ਲਈ ਆਏ ਨੇ। ਧੰਨਵਾਦ ਜੀ ਸਾਡੇ NRI ਵੀਰ ਜਿਨ੍ਹਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ, ਸਾਡੇ ਵੀਰ ਅੰਮ੍ਰਿਤਪਾਲ ਸਿੰਘ ਜੀ ਗਰੇਵਾਲ ਜਿਨ੍ਹਾਂ ਵੱਲੋਂ ₹2,00,000 ਇਸ ਖੇਡ ਮੇਲੇ ਨੂੰ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਬੱਡੀ ਦੀ ਟੀਮ ਨੂੰ ਵੀ ਕਾਫੀ ਮਦਦ ਦਿੱਤੀ ਗਈ ਹੈ, ਹਾਕੀ ਦੀ ਅਕੈਡਮੀ ਵੀ ਉਹ ਆਪਣੇ ਲੈਵਲ ਤੇ ਚਲਾ ਰਹੇ ਨੇ, ਸਾਰਾ ਪੈਸਾ ਦੇ ਰਹੇ ਨੇ। ਤਾਂ ਹੁਣ ਸਾਨੂੰ ਉਮੀਦ ਹੈ ਵੀ ਫੁੱਟਬਾਲ ਦੀ ਅਕੈਡਮੀ ਵੀ ਇਹਨਾਂ ਗਰਾਊਂਡਾਂ ਦੇ ਵਿੱਚ ਉਹਨਾਂ ਦੇ ਥਰੂ ਚਲਾਈ ਜਾਏਗੀ। ਅਸੀਂ ਧੰਨਵਾਦੀ ਹਾਂ ਸਾਡੇ ਅੱਜ ਦੇ ਚੀਫ ਗੈਸਟ ਸਰਦਾਰ ਗੁਰਵਿੰਦਰ ਸਿੰਘ ਜੀ ਮੰਡੀਲਾ, ਪ੍ਰਧਾਨ ਟਰੱਕ ਯੂਨੀਅਨ ਜਗਰਾਓਂ, ਡਾਇਰੈਕਟਰ ਸ਼੍ਰੀ ਸੇਵਾ ਸਿੰਘ ਪਬਲਿਕ ਸਕੂਲ ਰਾਏਕੋਟ, ਔਰ ਸਰਪ੍ਰਸਤ ਸ਼੍ਰੀ ਦਸ਼ਮੇਸ਼ ਟੂਰਨਾਮੈਂਟ ਕਮੇਟੀ। ਹਾਂਜੀ, ਨੂਰਪੁਰ ਬੇਟ ਤੇ ਕਪੂਰਥਲੇ ਦਾ ਲੜਕੀਆਂ ਦਾ ਪਹਿਲਾ ਮੁਕਾਬਲਾ ਸ਼ੁਰੂ ਹੋਣ ਲੱਗਿਆ। ਦਰਸ਼ਕਾਂ ਦੀ ਜਾਣਕਾਰੀ ਲਈ ਇਹ ਜਿਹੜੀਆਂ ਸਾਈਡਾਂ ਨੋਟ ਕਰੋ, ਜਿਹੜੀ ਨੂਰਪੁਰ ਬੇਟ ਦੀ ਟੀਮ ਹੈ ਉਹ ਸ਼ਹਿਰ ਵਾਲੇ ਪਾਸੇ, ਤੇ ਦੂਜੇ ਪਾਸੇ ਟੀਮ ਜਿਹੜੀ ਕਪੂਰਥਲੇ ਦੀ ਹੈ। ਔਰ ਪਹਿਲੀ ਕਬੱਡੀ ਕਪੂਰਥਲੇ ਦੀ ਤਰਫ ਤੋਂ ਕਪੂਰਥਲੇ ਦੀ ਤਰਫ ਤੋਂ ਪਹਿਲੀ ਕਬੱਡੀ ਪਾਈ ਹੈ ਜਿਹੜੀ ਪੀਲੀ ਕੈਟ ਦੇ ਵਿੱਚ ਟੀਮ ਖੇਡਦੀ ਹੈ ਕਪੂਰਥਲੇ ਦੀ, ਔਰ ਦੂਜੇ ਪਾਸੇ ਟੀਮ ਜਿਹੜੀ ਉਹ ਨੂਰਪੁਰ ਬੇਟ ਦੀ ਖੇਡਦੀ ਹੈ। ਤੇ ਪਹਿਲਾਂ 1.5 ਪੁਆਇੰਟ ਧਾਵੀ ਦਾ। ਅਗਲੀ ਕਬੱਡੀ 7 ਨੰਬਰ ਦੀ ਕੈਟ ਦੇ ਵਿੱਚ ਮਨਪ੍ਰੀਤ ਕੌਰ ਨਾਮ ਇਸ ਬੱਚੀ ਦਾ, ਜਿਹੜੀ ਵੱਖ ਵੱਖ ਖੇਡ ਮੇਲਿਆਂ ਦੇ ਉੱਤੇ ਖੇਡਣ ਵਾਲੀ। ਹੁਣ ਮੈਂ ਵੇਖਦਾ ਵੀ ਚਾਰ ਸਟਾਪਰਾਂ ਬਿਲਕੁਲ ਤਿਆਰ ਨੇ, ਪੀਲੀ ਕਿੱਟ ਦੇ ਵਿੱਚ ਸਜੀ ਹੋਈ ਟੀਮ ਹੈ ਜਿਹੜੀ ਕਪੂਰਥਲੇ ਦੀ। ਦੂਜੇ ਮਨ ਪਾਸੇ ਮਨਪ੍ਰੀਤ ਕੌਰ ਨੇ ਕਬੱਡੀ ਪਾਈ ਹੈ ਤੇ ਅਪੀਲ ਵੀ ਕੀਤੀ ਹੈ, ਪਰ ਹੰਸਤਾ ਵਾਲੇ ਜੱਸੀ ਨੇ ਇਸ ਕਬੱਡੀ ਦਾ ਫੈਸਲਾ ਕੀਤਾ ਪੈਣ, ਜਿਹੜਾ ਮਨਪ੍ਰੀਤ ਕੌਰ ਨੇ ਆਪਣੀ ਟੀਮ ਦੇ ਲਈ ਜੋੜਿਆ। ਅਗਲੀ ਕਬੱਡੀ ਕਪੂਰਥਲੇ ਦੀ ਤਰਫ ਤੋਂ ਇਸ ਨੌਜਵਾਨ ਮਟਿਆਰ ਦੀ ਪੈਂਦੀ ਹੋਈ, ਤੇ ਮਾਂ ਵੀ ਕਹਿੰਦੀ ਧੀਆਂ ਥਾਈ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਥਾਈ ਮਰ ਜਾਣੀਆਂ, ਪਰ ਇਹ ਦੁੱਖੜੇ ਵੰਡਾਉਣ ਜੋਗੀ ਆ, ਪੁੱਤਾਂ ਤਾਈ ਜਿਉਣ ਜੋਗਾ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਪੁੱਤਾਂ ਤਾਈ ਜਿਉਣ ਜੋਗਾ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ। ਮੇਰੀ ਬੇਨਤੀ ਹੈ ਕਲੀ ਵਾਲਾ ਵੀਰ ਜਿਹੜਾ ਹੰਧਿਆਂ ਕੋਲੇ ਕਲੀ ਜ਼ਰੂਰ ਪਾ ਦੇਵੇ, ਜਿਹੜੇ ਵੀਰ ਦੀ ਡਿਊਟੀ ਆ। ਅਗਲੀ ਕਬੱਡੀ ਇਸ ਵਕਤ ਨੂਰਪੁਰ ਬੇਟ ਦੀ ਤਰਫ ਤੋਂ ਹੈਪੀ ਨਾਮ ਹੈ ਇਸ ਖਿਡਾਰਨ ਦਾ। ਹੁਣ ਗੋਲ ਦੇ ਦਾਇਰੇ ਦੇ ਵਿੱਚ ਪਈ ਹੋਈ ਕਬੱਡੀ ਦੇ ਵਿੱਚ ਮੈਂ ਵੇਖਦਾ ਵੀ ਚਾਰ ਸਟਾਪਰਾਂ ਕਪੂਰਥਲੇ ਦੀਆਂ ਦੁਆਬੇ ਦੇ ਵਿੱਚ ਪਹੁੰਚੀਆਂ ਹੋਈਆਂ, ਤੇ ਇਸ ਵਕਤ ਕਪੂਰਥਲੇ ਵਾਲੀ ਇਸ ਖਿਡਾਰਨ ਨੇ ਲਾ ਕੇ ਜੱਫਾ ਆਪਣੀ ਟੀਮ ਦੇ ਲਈ 1,00,000 ਪੁਆਇੰਟ ਜੋੜਿਆ, ਜਿਹੜਾ ਦੋਨੇ ਟੀਮਾਂ ਦਾ ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ। ਇਸ ਤੋਂ ਬਾਅਦ ਤਰਨ ਤਾਰਨ ਤੇ ਸਿੱਧਵਾਂ ਬੇਟ ਦੀਆਂ ਟੀਮਾਂ ਉਹ ਵੀ ਆਪਣੀ ਤਿਆਰੀ ਰੱਖਣਗੀਆਂ। ਜਿੰਨੇ ਵੀ ਇਹਨਾਂ ਦੇ ਕੋਚ ਸਾਹਿਬਾਨ ਖਿਡਾਰੀਆਂ ਨੂੰ ਲੈ ਕੇ ਪੁੱਜੇ ਨੇ, ਅਸੀਂ ਸਮੁੱਚੀ ਦਸ਼ਮੇਸ਼ ਟੂਰਨਾਮੈਂਟ ਕਮੇਟੀ ਵੱਲੋਂ ਧੰਨਵਾਦ। ਇਸ ਵਕਤ ਵੇਖੋ ਫਿਰ ਮਾਰੋ ਤਾੜੀਆਂ ਇਸ ਖਿਡਾਰਨ ਦੇ ਲਈ, ਬਿਲਕੁਲ
ਪੂਰੀ ਇਮਾਨਦਾਰੀ ਦੇ ਨਾਲ ਜੱਫਾ ਲਾਉਣ ਦੀ ਕੋਸ਼ਿਸ਼ ਕਰਦੀ ਹੋਈ ਤੇ ਲੱਗ ਗਿਆ ਜੱਫਾ ਤੇ ਦਰਸ਼ਕਾਂ ਦਾ ਇਹ ਇਕੱਠ ਦੱਸਦਾ ਵੀ ਪਲੈਨ ਜਿਹੜਾ ਯਾਫੀ ਦੇ ਹਿੱਸੇ ਆ ਕਿਉਂਕਿ ਖੁੱਲੇ ਹਜ਼ਾਰੇ ਨੇ ਦਰਸ਼ਕਾਂ ਦੇ ਵਿੱਚ ਅੱਜ ਵੱਡਾ ਇਕੱਠ ਜੁੜਿਆ ਹੋਇਆ ਰੈਕੋਟ ਦੀ ਧਰਤੀ ਦੇ ਉੱਪਰ ਇੱਕ ਬੇਨਤੀ ਹੈ ਜੀ ਵਾਧੂ ਵੀਰ ਥੋੜਾ ਥੋੜਾ ਆਪਾਂ ਐਡਜਸਟਮੈਂਟ ਕਰੋ ਥੋੜਾ ਥੋੜਾ ਪਿੱਛੇ ਕੋਲ ਸਾਹਿਬ ਆਪਾਂ ਵੀ ਮੂਵੀ ਮੇਕਰ ਵੀ ਬਹੁਤ ਬਹੁਤ ਧੰਨਵਾਦ ਕਿਉਂਕਿ ਕਬੱਡੀ 365.com ਤੇ ਸਾਡੇ ਵੀਰ ਲਗਾਤਾਰ ਇਸ ਖੇਡ ਮੇਲੇ 'ਚ ਸਵੇਰ ਤੋਂ ਲੈ ਕੇ ਜੁੜੇ ਹੋਏ ਨੇ ਅੱਜ ਤੇ ਪੀਲੀ ਕਰਨ ਦੇ ਵਿੱਚ ਕਪੂਰਥਲੇ ਵਾਲੀ ਇਸ ਖਿਡਾਰਨ ਦੀ ਪਈ ਹੋਈ ਕਬੱਡੀ ਦੇ ਉੱਪਰ ਹੁਣ ਕਿਹੜੀ ਖਿਡਾਰਨ ਜੱਫਾ ਲਾਵੇਗੀ ਤੇ ਲੋਕੋ ਨਾ ਇਹ ਕਹਿਰ ਗੁਜ਼ਾਰੋ ਧੀਆਂ ਕੁੱਖ ਦੇ ਵਿੱਚ ਨਾ ਮਾਰੋ ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਬਣਾਉਂਦੀਆਂ ਨੇ ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਬਣਾਉਂਦੀਆਂ ਨੇ ਅੱਜ ਵਾਕਈ ਧੀਆਂ ਨੇ ਹਰੇਕ ਖੇਤਰ ਦੇ ਵਿੱਚ ਵੱਡੀ ਮੱਲ ਮਾਰੀ ਹੋਈ ਹੈ ਮੇਰੇ ਦਰਸ਼ਕ ਵੀਰੋ ਤਾਂ ਹੀ ਤਾਂ ਮਾਣ ਸਨਮਾਨ ਦਿੱਤਾ ਕਹਿੰਦੇ 45ਵੇਂ ਖੇਡ ਮੇਲੇ ਤੇ ਬਾਈ ਪਿੱਲੇ ਹੋਰੀ ਪਿੱਲੇ ਹੋਰੀ ਕਹਿੰਦੇ ਅੰਮ੍ਰਿਤਪਾਲ ਗਰੇਵਾਲ ਅਮਰਪਾਲ ਗਰੇਵਾਲ ਹੋਣਾ ਨੇ ਵੱਡੇ ਸੱਦੇ ਪੱਤਰ ਦਿੱਤੇ ਕਹਿੰਦੇ ਲੜਕੀਆਂ ਦੇ ਮੈਚ ਕਰਵਾਉਣੇ ਨੇ ਔਰ ਵਧੀਆ ਨਾਮ ਰੱਖੇ ਗਏ ਨੇ ਦੂਜੇ ਪਾਸੇ ਮਨਪ੍ਰੀਤ ਕੌਰ ਦੀ ਪਈ ਹੋਈ ਕਬੱਡੀ ਇਸ ਵਕਤ ਗੋਲ ਜੇ ਦਾਇਰੇ ਦੇ ਵਿੱਚ ਦੋਨੇ ਟੀਮਾਂ ਦਾ ਬਿਲਕੁਲ ਕਾਂਠੇਦਾਰ ਮੁਕਾਬਲਾ ਚੱਲਦਾ ਹੋਇਆ ਜਿਹੜੀ ਟੀਮ ਜਿੱਤੇਗੀ ਉਹ ਫਾਈਨਲ 'ਚ ਪ੍ਰਵੇਸ਼ ਕਰੇਗੀ ਇੱਕ ਵਾਰੀ ਤਾੜੀ ਵਾਲੇ ਜ਼ੋਰ ਨਾਲ ਕਪੂਰਥਲੇ ਵਾਲੀ ਇਸ ਖਿਡਾਰਨ ਦੇ ਨਾਂ ਤੇ ਵੱਜਦੀਆਂ ਹੋਈਆਂ ਤਾੜੀਆਂ ਤੇ ਲੋਕਾਂ ਦੇ ਵਿੱਚ ਖੁੱਲੇ ਹਜ਼ਾਰੇ ਦੇ ਦਸ਼ਮੇਸ਼ ਖੇਡ ਮੇਲੇ ਦੇ ਇਹ ਵੱਖਰੇ ਰੰਗ ਨੇ 45ਵਾਂ ਖੇਡ ਮੇਲਾ ਅੱਜ ਜਿਹੜਾ ਸਾਡੇ ਐਨਆਰਆਈ ਵੀਰ ਨਗਰ ਵਾਸੀਆਂ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਅਗਲੀ ਕਬੱਡੀ ਫੇਰ ਸਾਡੇ ਦਰਮਿਆਨ ਸਾਡੇ ਪਰਮ ਸਤਿਕਾਰਯੋਗ ਸਰਦਾਰ ਜੁਝਾਰ ਸਿੰਘ ਜੀ ਵੀ ਇੱਥੇ ਪਹੁੰਚੇ ਨੇ ਮੈਂ ਇੱਥੇ ਆਉਣ ਤੇ ਉਹਨਾਂ ਨੂੰ ਵੀ ਜੀ ਆਇਆਂ ਆਖਦਾ ਬੇਨਤੀ ਕਰਾਂ ਕਿ ਸਾਡੇ ਕੋਲ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ ਸਾਡੇ ਅੱਜ ਦੇ ਮਹਿਮਾਨ ਸਰਦਾਰ ਗੁਰਵਿੰਦਰ ਸਿੰਘ ਜੀ ਮਨੀਲਾ ਸਰਦਾਰ ਜੁਝਾਰ ਸਿੰਘ ਜੀ ਇੱਥੇ ਪਹੁੰਚੇ ਨੇ ਮੈਂ ਇੱਥੇ ਆਉਣ ਤੇ ਉਹਨਾਂ ਨੂੰ ਦਸ਼ਮੇਸ਼ ਟੂਰਨਾਮੈਂਟ ਕਮੇਟੀ ਵੱਲੋਂ ਜੀ ਆਇਆਂ ਆਖਦਾ ਧੰਨਵਾਦ ਜੀ ਮਾਰੋ ਫਿਰ ਤਾੜੀਆਂ ਦਰਸ਼ਕ ਪਿਆਰਾ ਲੱਗਦਾ ਬਹੁਤ ਬਹੁਤ ਧੰਨਵਾਦ ਸਾਡੇ ਕੋਚ ਸਾਹਿਬਾਨ ਕੋਚ ਬਾਈ ਮੱਲੀ ਜੀ ਅਤੇ ਜੱਸੀ ਮੈਡਮ ਦੀ ਟੀਮ ਮਾਇੰਡ ਸਮਨ ਜੀ ਜਿਹੜੇ ਚੇਚੇ ਤੌਰ ਤੇ ਟੀਮਾਂ ਲੈ ਕੇ ਪਹੁੰਚੇ ਨੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੱਕ ਵਾਲੇ ਬਿੱਟੂ ਨੇ ਮੇਰੇ ਤੋਂ ਪਹਿਲਾਂ ਸਲਾਮਾਂ ਨਿਭਾਈਆਂ ਇਸ ਖੇਡ ਮੇਲੇ ਤੇ ਆਏ ਸਾਲ ਵੱਡੇ ਯੋਗਦਾਨ ਸਾਡੇ ਐਨਆਰਆਈ ਵੀਰਾਂ ਦੇ ਨਾਲ ਕਮਲ ਅਠੂਰ ਜੀ ਉਧਰ ਸਾਡਾ ਵੀ ਲੱਖਾ ਖਿਆਲੀ ਵਾਲਾ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਜੁੜੀਏ ਫਿਰ ਮੈਂ ਖੇਡ ਕਬੱਡੀ ਦੇ ਨਾਲ ਕਹਿੰਦੇ 45ਵੇਂ ਖੇਡ ਮੇਲੇ ਦੇ ਰੰਗ ਨਿਆਰੇ ਨੇ ਕਿਉਂਕਿ ਦਰਸ਼ਕ ਵੀਰਾਂ ਦੇ ਵਿੱਚ ਐਨਆਰਆਈ ਭਰਾਵਾਂ ਨੇ ਜਿਹੜੇ ਇਹ ਵੱਖਰੇ ਮੁਕਾਬਲੇ ਕਰਵਾਏ ਨੇ ਉਧਰ ਕਪੂਰਥਲੇ ਦੀ ਇਹ ਖਿਡਾਰਨ ਨੇ ਆਪਣੀ ਟੀਮ ਦੇ ਲਈ ਇੱਕ ਹੋਰ ਰੰਗ ਐਡਜਸਟ ਕੀਤਾ ਅਗਲਾ ਮੁਕਾਬਲਾ ਵੀ ਜਿਹੜਾ ਤਨ ਤਾਨ ਤੇ ਸਿੱਧਮਾ ਬੇੜਦੀਆਂ ਇਹ ਦੋਨੇ ਟੀਮਾਂ ਵਾਰਮ ਅਪ ਹੋ ਜਾਣਗੀਆਂ ਕੁਝ ਕੁ ਪਲ ਬਾਕੀ ਨੇ ਇਸ ਮੁਕਾਬਲੇ ਦੇ ਔਰ ਦੂਜੇ ਪਾਸੇ ਦੋ ਨੰਬਰ ਕਿੱਟ ਦੇ ਵਿੱਚ ਇਸ ਵਕਤ ਨੂਰਪੁਰ ਵੇੜ ਦੀ ਤਰਫ ਤੋਂ ਪਈ ਹੋਈ ਕਬੱਡੀ ਦੇ ਉੱਪਰ ਇੱਕ ਖਿਡਾਰਨ ਜੱਫਾ ਲਾਵੇਗੀ ਜਾਂ ਨੰਬਰ 22 ਦੇ ਹਿੱਸੇ ਹੋਏਗਾ ਇਹ ਸਮੇਂ ਦੀ ਉਡੀਕ ਕਰਨੀ ਪੈਣੀ ਹੈ ਕਹਿੰਦੇ 30 ਸੈਕਿੰਡ ਦੀ ਕਬੱਡੀ ਹੈ ਕੁਝ ਪਲ ਬੀਤੇ ਨੇ ਔਰ ਦੋਨੇ ਖਿਡਾਰਨਾਂ ਦੇ ਵਿਚਕਾਰ ਹਲਕੀ ਜਿਹੀ ਝੜਪ ਹੋਈ ਹੈ ਪਰ ਨੂਰਪੁਰ ਵੇੜ ਦੀ ਟੀਮ ਦੇ ਹਿੱਸੇ ਇੱਕ ਹੋਰ ਅੰਕ ਦਾ ਵਾਧਾ ਹੁੰਦਾ ਹੋਇਆ ਨਾਲ ਹੀ ਬੇਨਤੀ ਹੈ ਕਬੱਡੀ 75 ਕਿਲੋ ਸਾਹੋਕੇ ਤੇ ਮਹਿਰਾਜ ਕੱਟੂ ਤੇ ਜਿਹੜੀ ਇਤਰਾਜ ਵਾਲੀਆਂ ਟੀਮਾਂ ਨੇ ਉਹਨਾਂ ਚੋਂ ਜਿੱਤਣ ਵਾਲੀ ਟੀਮ ਜਿਹੜਾ ਉਹ ਮੁਕਾਬਲਾ ਖੇਡੇਗੀ ਸਾਹੋਕੇ ਤੇ ਮਹਿਰਾਜ ਦੀਆਂ ਟੀਮਾਂ ਉਹ ਜਲਦੀ ਨਾਲ ਖੇਡ ਮੈਦਾਨ ਦੇ ਵੱਲ ਆ ਜਾਣ ਇੱਧਰ ਮਨਪ੍ਰੀਤ ਕੌਰ ਨੇ ਕਬੱਡੀ ਪਾਈ ਹੈ ਗੋਲ ਜਿਹੇ ਦਾਇਰੇ ਦੇ ਵਿੱਚ ਅੱਜ ਕਹਿੰਦੇ 70 ਫੁੱਟ ਦੇ ਦਾਇਰੇ ਦੇ ਵਿੱਚ ਦਸ਼ਮੇਸ਼ ਖੇਡ ਮੇਲੇ ਦੇ ਲੜਕੀਆਂ ਦੇ ਮੁਕਾਬਲੇ ਦਾ ਪਹਿਲਾ ਸ਼ੋ ਮੈਚ ਖੇਡਿਆ ਜਾ ਰਿਹਾ ਤੇ ਹੰਸਾ ਵਾਲੇ ਜੱਸੀ ਨੇ ਸਰਤਾਜ ਵਿਸਲ ਵਜਾਈ ਹੈ ਵੀ ਅੰਕ ਕਪੂਰਥਲੇ ਦੀ ਟੀਮ ਦੇ ਹਿੱਸੇ ਐਡਜਸਟ ਹੁੰਦਾ ਹੋਇਆ
दूजे पास फिर कपूरथले की तरफ तो अज कहते अकेडमिया के मैच करवाए जा रहे हैं, बड़े प्राइज दिते जा रहे हैं। उथे इस क्लब के प्रधान, इस क्लब की जिंद जान है महिंद्रपाल सिंह जी गढ़ेवाल छिंदा बाबा, नाल जसविंदर सिंह जी पिल्ला कलेर, साडा वीर त्रिलोक सिंह जी पिल्ला, और सत्कारयोग शख्सियत मास्टर भुपिंदर सिंह जी, गुरविंदर सिंह जी मंडीला वाले, पुरशोत्तम कुमार जी, इस शहर दिया जिन्नी भी सत्कारयोग शख्सियत अज पंच ते विराजमान ने, सारे का धन्यवाद करते हैं जिन्हें भी साडे प्रमोटर पुजे ने, साडे सपोर्टर पुजे ने, क्योंकि बाई पिले होना का, बाई बिले होना का खेड मेला, गढ़ेवाल थोड़ा खेड मेला अज भर जोवन से पुजा होया, और लगता हुआ जफा इस पर कपूरथले की टीम की तरफ तो एक भैंट का होर वाधा होंदा होया। साहोके ते महाराज कबड्डी 75 किलो दी टीमां जिहड़ियां तैयार हो जाणगियां। इस तो बाद जो दूजा एक मैच खेडा जाना लड़कियों का, उस तो बाद साहोके ते महाराज कट्टू ते इतराज वाली टीम का जो फैसला कर दो, इन्हां दे विचों जित्तण वाली टीम जिहड़ी होवेगी वह मुकाबला खेडेगी। इधर दूजे पासे नूरपुर वेट वाली खिडारी ने कहिंदे आए धक्का मारिया जिवें खंड पाठ वाले घरे शराबी नूं मारदे ने, ते पॉइंट अपनी टीम दे हिस्से जोड़िया। दूजे पासे फिर कहिंदे दो नंबर कट दे विच नूरपुर वेट वालों पई सी कबड्डी दे उपर, आ खिडारी ने लक फड़ के बाहर कढ़िया, ते नाल दी नाल अपने समय के प्रसिद्ध खिडारी ने फैसला किया भी अंक जिहड़ा कपूरथले की टीम दे अकैडमी दे हिस्से दे विच एडजस्ट हो गया। अगला मैच तरनतारन ते सिद्धवां बेट दी आ, वह दोनों टीमों के विचकार होगा। उधर अज कहते जिमें जिमें खेल मेला भर जमन से पुजिया, टीम भी टॉप दियां पुजिया, अज के दशमेश खेल मेले में इधर नूरपुर बेट की खिडारी ने फड़िया गुट, नाल दी नाल बजी हुई कैंची, और खेल मैदान के लगता हुआ जफा इस नौजवान खिडारन का, तो पॉइंट नूरपुर बेट की टीम के हिस्से एडजस्ट होता हुआ। उस दे नाल ही मैच जिहड़ा समाप्त है, दर्शक वीरो ताड़ियां मारदे दोनों टीमों लई। पहले मुकाबले जिहड़ी कपूरथले की टीम है इहने बाजी मार गई है, कपूरथले की टीम के अंक ने 12.5, 8 अंक ने जिहड़ी नूरपुर वेट की टीम के। लख लख मुबारक जिहड़ी जस्सी मैडम की टीम है पहले मैच के विच जित गई है। दूजा मैच तरन तारन ते सिद्धवां बेट दी टीमां इह हंधियां दे लागे आ जाण, तरन तारन ते सिद्धवां बेट।
हेलो हेलो बहुत ही शानदार चलता हुआ मुकाबला दर्शक भी एक पास सिद्ध मैं बैठ की टीम है जी अपने शहर वाले पास दूजे पास टीम जी तरन तारण की है जी तरन तारण की टीम है कुड़िया जड़िया वर्ल्ड कप खेडिया जस्सू वर्गी कहते लुद्धण वर्गी और वीरपाल वर्गी खिडारना ने आ कुड़ी ने भी तुसी पीटीसी न्यूज टेलीविजन के जरिए तकिया होना इस वक्त खेल मैदान जी खिडार पूरी ट्राई करती हुई है क्योंकि यह टीम जो बुलाई ने अकैडमी दीम ने और अगली कबड्डी तरन तारण की वालों कहते सोफिया नाम है इस खिडारन का हम सिद्धवा वेट वाली है चार स्टापर हल्की जी चकानी दिती है तो सोफिया खिडार ने पॉइंट अपनी टीम के लिए जोड़िया नाल मेरी बेनती है जी साहो कित महाराज ये टीम जल्दी ना ग्राउंड च हो साहो कित महाराज का जो अगला मुकाबला खेडा जाना कहते जो अनुराणी जफे लाइदी सी इस खिडारन वर्गी है कहते बिल्कुल सगिया भैं लगदिया ने कि एक भी नहीं वे रबा सौ खाण बड़ा ही चित करता चक भाई कहती टीम जी जितू है जी कट्टू नाल मैच होना अच्छा कहते जस्सू ने लाया तकड़ा जफा तो पॉइंट अपनी टीम के हिस्से जोड़िया साहो कहते महाराज कट्टू ते चक भाई का ये टीम जीडिया खेल मैदान च आ जाए साहो कहते महाराज कट्टू ते चक भाई का अगली कबड्डी कहते वीरपाल कौर ने तरन तारण की तरफ तो पाई है और पिछले जड़े चार वर्ल्ड कबड्डी कप हुए ने खिडारियों ने जो जोर विखाए ने रवि मल्ली साहब थोड़ी टीम जेतू है लख लख मुबारक